What's up guys? ਸਤਿ ਸ਼੍ਰੀ ਅਕਾਲ। Welcome to your channel। ਅੱਜ ਅਸੀਂ ਤੁਹਾਨੂੰ ਦਿਖਾਵਾਂਗੇ how to make homemade mango lassi। ਅੱਜ ਅਸੀਂ ਬਣਾ ਰਹੇ ਹਾਂ ਮੈਂਗੋ ਲੱਸੀ ਤੇ ਕਿਹੜੇ ਇੰਗਰੀਡੀਐਂਟਸ ਚਾਹੀਦੇ ਆ ਮੈਂਗੋ ਲੱਸੀ ਵਾਸਤੇ ਤੁਸੀਂ ਐਕਸਪਲੇਨ ਕਰੋਗੇ ਆਂਟੀ ਜੀ। ਇੱਕ ਅੰਬ ਹੈ। ਓਕੇ, ਇੱਕ ਅੰਬ ਕੱਟਿਆ ਵਾ ਛੋਟੇ ਪੀਸ ਵਿੱਚ। ਯੋਗਰਟ, ਦਹੀਂ ਘਰ ਹੋਮਮੇਡ ਯੋਗਰਟ। ਹਾਂ 2 ਸਪੂਨ ਚੀਨੀ ਦੇ। ਓਕੇ, ਥੋੜਾ ਜਿਹਾ ਪਾਣੀ, ਥੋੜੀ ਜਿਹੀ ਬਰਫ਼, ਛੋਟੇ ਟੁਕੜੇ ਬਰਫ਼ ਦੇ। ਓਕੇ, ਸ਼ੁਰੂ ਕਰਦੇ ਹਾਂ ਆਪਾਂ। ਯੋਗਰਟ ਵਿੱਚ ਪਾ ਰਹੇ ਹੋ ਤੁਸੀਂ ਹੁਣ। Alright guys, mango lassi is ready in 5 to 6 minutes। ਕੱਪ ਦੇ ਵਿੱਚ ਪਾ ਰਹੇ ਹਾਂ ਹੁਣ। Looks very delicious। ਪਰ ਪਾ ਰਹੇ ਕੀ ਪਾ ਰਹੇ ਤੁਸੀਂ ਉੱਪਰ? ਟੂਟੀ ਫਰੂਟੀ। ਇੱਥੇ ਮੈਂ ਦਿਖਾਤਾ ਆਪਣੇ ਵਿਊਅਰਸ ਨੂੰ। ਉੱਪਰ ਪਾ ਰਹੇ ਤੁਸੀਂ। There we go guys, mango lassi ready ਹੈ।